एक बार दी गल आ कि एक वेलड जा बंदा हुंदा तो उहदे मन दे विच इदां विचार आंदा कि कोई सौखा जिहा तरीका लभिया जावे जे तो चार पैसे बन जाण। ते इदां ही उह एक जगह मंजे दे उत्ते लम्मा पिया हुंदा ते उह देखदा कि विहड़े दे विच इक बहुत वड्डा अंब दा दरख्त हुंदा उहनां दे, ते उस अंब दे दरख्त दे उपर ना उल्लू तोते कई होर तरहां दे पंछी भी बैठे हुंदे आ। हुण क्योंकि हुंदा तां नखट्टू जिहा बंदा ते वो देखता जे कोई पंछी पुंछी हाथ लग जाए तो बेच के चार पैसे कमा लीए, पर हुण पंछी फड़े कौन, एडे वड्डे अंब के दरख्त उत्ते चढ़े कौन, तो उन्हें समझ नहीं लगती भी किया जाए तो की किया जाए। एक दिन इदा ही वो मन च पता नहीं की आता, वह घर च लकड़ियां दे नाल एक आलना जहा बना हट टाइप, तो वह आलना उस दरख्त उत्ते टंग दिंदा ते उल्लू उहदे विच एकदम बैठण की हले कोशिश ही कर रहे होंगे आ कि नाल दे नाल दी टाणी दे उत्ते जिहड़े बैठे तोते आ उल्लूआं दे दुआले हो जांदे आ, उल्लू तोतिआं दुआले हो जांदे आ। मतलब कि अज तो पहलां उस दरख्त दे उत्ते कदी भी किसी ने इन्ना चीख झिहाड़ा नहीं सुणिआ हुंदा जिन्ना हुण उस आलणा लगण तों बाद पंछियां दा चीख झिहाड़ा नित उस दरख्त तों सुणदा। इह बंदा थले मजे लैंदा ते इन्ने नूं उह उल्लू ते तोते लड़दे लड़दे इक अद्धा उल्लू थले डिगदा तड़क करके, ते बंदा फटाफट जाके उस उल्लू नूं चक लैंदा आ ते उपरलिआं नूं खबर ही नहीं लगदी भी साडा जिहड़ा सदस्य आ जां साडा जिहड़ा हिस्सा आ परिवार दा उह कित्थे गिआ। इदां साथीओ रोज़ लड़ाई हुंदी, कदी कोई तोता कदी कोई उल्लू कदी कोई मैना उपरों डिगदी ते बंदा चक चक उहनां नूं वेचदा रहिंदा ते थल्ले उह मंजे ते लम्मा पिआ पिआ सोचदा भी यार किद्दां दे देखो पंछी आ, मैं तां अपने आप नूं मूर्ख जिहा बंदा समझदा पर इह दिल किड्डे मूर्ख वा, इह मेरा लाया आलणा उहदे ते अधिकार जमाण दे लई इक दूजे दे खून दे प्यासे होए आ, इहनां नूं इह नहीं पता लगदा भी इह कड़ा इहनां ने कमा के लाया जां आप बना के लाया। साथीओ इदां दी कुछ कहानी जिहड़ी आ ਉਹ ਬੰਦੇ ਦੇ ਨਾਲ ਵੀ ਹੋ ਰਹੀ ਆ ਕਿ ਸਾਨੂੰ ਇਹ ਸਮਝਾਇਆ ਜਾਂਦਾ ਵੀ ਤੁਸੀਂ ਨੌਕਰੀਆਂ ਲਈ ਲੜੋ ਅਤੇ ਉੱਥੇ ਜਿਹੜੀਆਂ ਨੌਕਰੀਆਂ ਆ ਜਾਣ ਬੁੱਝ ਕੇ ਜਿਹੜੀਆਂ ਘੱਟ ਕੀਤੀਆਂ ਜਾਂਦੀਆਂ ਆ, ਜਾਣ ਬੁੱਝ ਕੇ ਉਹਨਾਂ ਦੀ ਗਿਣਤੀ ਬਹੁਤ ਘੱਟ ਕੀਤੀ ਜਾਂਦੀ ਤਾਂ ਕਿ ਬੰਦੇ ਇਸੇ ਚੱਕਰ 'ਚ ਉਲਝੇ ਰਹਿਣ ਅਤੇ ਇਸ ਉਲਝਣ ਦੇ ਵਿੱਚ ਇਸ ਉਧੇੜ ਪਾਉਣ ਦੇ ਵਿੱਚ ਇਸ ਸੀੜੀ ਸਿਆਪੇ ਦੇ ਵਿੱਚ ਬੰਦਿਆਂ ਦੇ ਦਿਮਾਗ 'ਤੇ ਇੰਨੀ ਕੁ ਟੈਨਸ਼ਨ ਪੈਂਦੀ ਹੈ, ਇੰਨੀ ਕੁ ਟੈਨਸ਼ਨ ਪੈਂਦੀ ਆ, ਫਿਰ ਉਹਨਾਂ ਟੈਨਸ਼ਨਾਂ ਦੇ ਨਾਲ ਬੰਦੇ ਬਿਮਾਰ ਹੁੰਦੇ ਆ ਅਤੇ ਉੱਥੇ ਉਹ ਜਿਹੜਾ ਬੰਦਾ ਆ ਉਹ ਡਿੱਗੇ ਹੋਏ ਜਾਨਵਰ ਨੂੰ ਚੱਕ ਕੇ ਵੇਚ ਦਿੰਦਾ ਆ। ਇੱਥੇ ਖੈਰ ਸਾਨੂੰ ਕੋਈ ਵੇਚਦੇ ਤਾਂ ਨਹੀਂ ਪਰ ਘੱਟ ਵੀ ਬਿਲਕੁਲ ਨਹੀਂ ਕਰਦੇ ਕਿਉਂਕਿ ਸਾਡਾ ਬੰਦਾ ਜਦੋਂ ਕੋਈ ਵੀ ਬਿਮਾਰ ਹੁੰਦਾ ਆ ਜਿਹੜਾ ਲੜ ਕੇ ਝਗੜ ਕੇ ਮਾਨਸਿਕ ਪਰੇਸ਼ਾਨੀ ਨਾਲ ਬਿਮਾਰ ਹੁੰਦਾ ਆ ਉਹ ਫਿਰ ਹੌਸਪਿਟਲਾਂ ਦੀ ਲੁੱਟ ਦਾ ਸ਼ਿਕਾਰ ਹੁੰਦਾ ਆ। ਉਹਨੇ ਜਿੰਨਾ ਪੈਸਾ ਕਮਾਇਆ ਹੁੰਦਾ ਆ ਉਹ ਕਈ ਵਾਰੀ ਇੱਕੋ ਵਾਰ ਉਹਦੀ ਹੌਸਪਿਟਲ ਦੀ ਵਿਜ਼ਿਟ ਜਿਹੜੀ ਉਹ ਸਾਰੇ ਦਾ ਸਾਰਾ ਪੈਸਾ ਖੂਹ ਵਿੱਚ ਪਾ ਦਿੰਦੀ ਆ। तो इन्हां चीज़ां नूं आपां नूं समझना पैना भी कि वाकई रिसोर्स की बहुत कमी आ। इत्थे कल्ली नौकरियां की गल नहीं मैं करदा, होर भी जिहड़े रिसोर्स आ कहा जांदा भी आह चीज़ तां बहुत घट्ट आ इहनूं महंगी कर दो, असल दे विच उह चीज़ घट नहीं हुंदी, ध्यान देना असल दे विच उह चीज़ घट नहीं हुंदी, सानूं सिर्फ उह घट दिखाई जांदी आ, उह सानूं घट दिखा के उहदा रेट चक्किया जांदा ते सानूं पागलां वांग उहनूं खरीदण दे उत्ते मजबूर कीता जांदा आ। तो साथीओ चीज़ घट नहीं, जिदा उत्थे जिहड़ा आलणा आ होर भी ज़्यादा लगे जा सकते सी पर मकसद तो उन्होंने लड़ा के उन्हां चों कोई पंछी सिट के वेचना सीगा ना, फिर आलणे ज़्यादा क्यों लाए जाण। इदां ही जे इत्थे रिसोर्स खुले कर दिते जाण तां फिर तां बंदे बड़े चैन नाल रहि लैण, बंदे आराम नाल रहि लैण, कोई लड़ाई झगड़ा ना होवे, कोई परेशान ना होवे, कोई बीमार ना होवे, तां फिर गल किद्दां बणे। ਇਹ ਕਾਲਾ ਬਜ਼ਾਰੀ, ਇਹ ਚੋਰ ਬਜ਼ਾਰੀ, ਇਹ ਸਾਨੂੰ ਨੌਕਰੀਆਂ ਦਾ ਘੱਟ ਦੱਸਣਾ, ਇਹ ਸਾਰਾ ਕੁਛ ਇੱਕ ਵਿਉਂਤ ਦੇ ਤਹਿਤ ਆ ਅਤੇ ਸਾਨੂੰ ਇਹ ਉੱਲੂਆਂ ਅਤੇ ਤੋਤਿਆਂ ਦੀ ਕਹਾਣੀ ਤੋਂ ਸਾਥੀਓ ਇਸ ਵਿਉਂਤ ਨੂੰ ਸਮਝਣਾ ਚਾਹੀਦਾ ਕਿ ਇਹਦੇ ਪਿੱਛੇ ਕੋਈ ਸ਼ੜਿਅੰਤਰਵਾਦੀ ਲੋਕ ਆ ਜਿਹੜੇ ਸਾਨੂੰ ਕਦੀ ਵੀ ਚੈਨ ਨਾਲ ਜੀਣ ਨਹੀਂ ਦੇਣਾ ਚਾਹੁੰਦੇ। ਅਤੇ ਆਹ ਹੁਣ ਜਦੋਂ ਆਪਾਂ ਜੋਬਸ ਦੀ ਗੱਲ ਕਰਦੇ ਹਾਂ ਉਸ ਜੋਬ ਦੇ ਵਿੱਚ ਵੀ ਬੰਦੇ ਪਹਿਲਾਂ ਤਾਂ ਨੌਕਰੀ ਹਾਸਲ ਕਰਨੀ ਬੜੀ ਔਖੀ ਆ, ਉਸ ਤੋਂ ਬਾਅਦ ਫਿਰ ਇੰਪਲੋਇਰਸ ਦਾ ਪ੍ਰੈਸ਼ਰ ਇੰਨਾ ਹੁੰਦਾ ਆ ਕਿ ਬੰਦਾ ਨਾ ਕਰਨ ਵਾਲਿਆਂ 'ਚ ਅਤੇ ਨਾ ਛੱਡਣ ਵਾਲਿਆਂ ਦੇ ਵਿੱਚ, ਕਿਉਂਕਿ ਰੋਟੀ ਕਮਾਵੇ ਤਾਂ ਕਮਾਵੇ ਕਿੱਥੋਂ, ਉਹ ਵੀ ਫਿਰ ਮਾਨਸਿਕ ਲੁੱਟ ਦਾ ਸ਼ਿਕਾਰ ਹੁੰਦਾ ਅਤੇ ਉਹ ਵੀ ਫਿਰ ਬਾਅਦ ਜਾ ਕੇ ਬਿਮਾਰੀਆਂ ਦੇ ਹੱਥੇ ਆਪਣੀ ਜਿਹੜੀ ਜ਼ਿੰਦਗੀ ਨੂੰ ਗੁਆਉਂਦਾ ਆ ਅਤੇ ਉਹ ਮੌਤ ਦੇ ਮੂੰਹ ਜਾ ਪੈਂਦਾ ਆ ਅਤੇ ਜਿੰਨਾ ਸਾਰਾ ਪੈਸਾ ਕਮਾਇਆ ਉਹ ਵੀ ਉਹਦਾ ਡੁੱਬ ਜਾਂਦਾ ਆ। ਅਤੇ ਹੁਣ ਫਿਰ ਇਸ ਚੀਜ਼ ਦਾ ਸਲਿਊਸ਼ਨ ਕੀ ਆ, ਆਪਾਂ ਜੇ ਉਸ ਚੀਜ਼ ਦੇ ਉੱਤੇ ਆਈਏ ਸਾਥੀਓ, ਸਲਿਊਸ਼ਨ ਸਿਰਫ ਅਤੇ ਸਿਰਫ ਮੈਂ ਵਾਰ ਵਾਰ ਮਿਸ਼ਨ K3 ਕੁਦਰਤ ਕਾ ਕਾਰਵਾਂ ਦੇ ਮੰਚ ਤੋਂ ਹਮੇਸ਼ਾ ਹੀ ਇਹ ਕਹਿੰਦਾ ਆਇਆ ਕਿ ਇਹ ਸਲਿਊਸ਼ਨ ਆ ਸਾਥੀਓ ਸਾਡਾ ਇੱਕਜੁੱਟ ਹੋ ਜਾਣਾ। ਜਿੱਦਣ ਅਸੀਂ ਇੱਕਜੁੱਟ ਹੋ ਗਏ ਅਤੇ ਸਾਡੇ ਆਪਸ ਦੇ ਵਿੱਚ ਜਿਹੜੇ ਲਾਲਚ ਆ
ਉਹਨਾਂ ਲਾਲਚਾਂ ਦੇ ਉੱਤੇ ਆਪਾਂ ਨੱਥ ਪਾ ਲਈ, ਇੱਕ ਦੂਜੇ ਦੀ ਸਹਾਇਤਾ ਕਰਕੇ, ਇੱਕ ਦੂਜੇ ਨੂੰ ਜਾਗਰੂਕ ਕਰਕੇ ਜਦੋਂ ਅਸੀਂ ਇਸ ਫਲਸਫੇ ਨੂੰ ਸਮਝਣ ਦੀ ਕੋਸ਼ਿਸ਼ ਕਰਨ ਲੱਗ ਪਏ ਤਾਂ ਯਕੀਨ ਜਾਣਿਓ ਸਾਨੂੰ ਸਾਰੀਆਂ ਕਹਾਣੀਆਂ ਸਮਝ ਆ ਜਾਣੀਆਂ ਆ ਅਤੇ ਸਾਡੀ ਏਕਤਾ ਦੇ ਮੋਹਰੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਸ਼ੜਿਅੰਤਰਵਾਦੀ ਇਨਸਾਨ ਆ ਉਹ ਰੁਕ ਨਹੀਂ ਸਕਦਾ। ਸਿਰਫ ਅਤੇ ਸਿਰਫ ਉਹ ਚੀਜ਼ਾਂ ਨੂੰ ਘਟਾਇਆ ਜਾਂਦਾ, ਸਾਡੇ ਵਿੱਚ ਲਾਲਚ ਪੈਦਾ ਕੀਤਾ ਜਾਂਦਾ, ਫਿਰ ਸਾਨੂੰ ਲੜਾਇਆ ਜਾਂਦਾ ਅਤੇ ਫਿਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਲੁੱਟਣ ਦੇ ਲਈ ਸਾਨੂੰ ਮੌਤ ਦੇ ਮੂੰਹ ਪਾਇਆ ਜਾਂਦਾ ਆ। ਤੋ ਇਹ ਜਿਹੜਾ ਜ਼ਹਿਰੀ ਇੱਕ ਸਾਈਕਲ ਹੈਗਾ ਆ, ਵਿਸ਼ੀਅਸ ਸਾਈਕਲ ਜਿਹੜਾ ਹੈਗਾ ਆ, ਆਓ ਅਸੀਂ ਇਸ ਸਰਕਲ ਨੂੰ ਤੋੜੀਏ। ਉਹ ਕਿਸ ਤਰ੍ਹਾਂ ਆਪਣੇ ਗਿਆਨ ਦੇ ਨਾਲ ਇੱਕ ਦੂਜੇ ਦੇ ਨਾਲ ਜੁੜ ਕੇ ਇੱਕ ਦੂਜੇ ਦੀ ਸਹਾਇਤਾ ਕਰਕੇ ਸਾਨੂੰ ਅੱਜ ਉਸ ਫਲਸਫੇ 'ਤੇ ਚੱਲਣ ਦੀ ਲੋੜ ਆ। ਜਦੋਂ ਗੁਰੂ ਸਾਹਿਬਾਨ ਨੇ ਇਸ ਬਾਰੇ ਕਿਹਾ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ, ਕਿਉਂਕਿ ਇਹ ਜਾਤਾਂ ਪਾਤਾਂ ਦੀਆਂ ਵੰਡੀਆਂ ਵੀ ਇੱਦਾਂ ਹੀ ਆ। ਅਤੇ ਫਿਰ ਆਪਾਂ ਕਹਿੰਦੇ ਕਹੀ ਜਾਂਦੇ ਹਾਂ ਵੀ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ 'ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਰ ਆਪਾਂ ਮੰਨਦੇ ਕਿਉਂ ਨਹੀਂ? ਕਿਉਂਕਿ ਸਾਨੂੰ ਲਾਲਚਾਂ ਦੇ ਵਿੱਚ ਵੰਡ ਕੇ ਪਰੇਸ਼ਾਨ ਕੀਤਾ ਜਾ ਰਿਹਾ, ਜਿਹਦੇ ਨਾਲ ਅਸੀਂ ਉਹਨਾਂ ਉੱਲੂਆਂ ਅਤੇ ਤੋਤਿਆਂ ਵਾਂਗ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਪਏ ਹਾਂ। ਦੁਆਓ ਕਿਤੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਆਪਾਂ ਜਾਗੀਏ, ਜਾ ਕੇ ਹਮਲਾ ਮਾਰੀਏ ਤਾਂ ਸਾਨੂੰ ਪਤਾ ਲੱਗ ਜਾਊਗਾ ਕਿ ਚੀਜ਼ਾਂ ਦੀ ਹਮੇਸ਼ਾ ਬਹੁਤਾਤ ਜਿਹੜੀ ਹੈਗੀ ਆ ਇਹ ਸਿਰਫ ਅਤੇ ਸਿਰਫ ਸਾਨੂੰ ਪਾਗਲ ਬਣਾਇਆ ਜਾ ਰਿਹਾ, ਸਾਨੂੰ ਮੌਤ ਦੇ ਮੂੰਹ ਪਾਇਆ ਜਾ ਰਿਹਾ। ਤੋ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਫਲਸਫੇ ਨਾਲ ਜੁੜ ਕੇ, ਇਸ ਵਿਚਾਰ ਨਾਲ ਜੁੜ ਕੇ ਵਿਚਾਰਾਂ ਕਰਨ ਕਿ ਵਾਕਈ ਜੋ ਇਹ ਸ਼ਖਸ ਇਸ ਮੰਚ ਦੇ ਉੱਤੇ, ਮਿਸ਼ਨ ਕੇਥਰੀ ਦੇ ਮੰਚ ਦੇ ਉੱਤੇ, ਦਿਮਾਗ ਖੁੱਲ੍ਹ ਚੈਨਲ ਦੇ ਉੱਤੇ ਜਿਹੜਾ ਬੋਲਦਾ ਆ, ਅਤੇ ਇਹ ਇਹਨਾਂ ਦੀਆਂ ਗੱਲਾਂ ਨੂੰ ਵੈਰੀਫਾਈ ਕੀਤਾ ਜਾਵੇ ਕਿ ਵਾਕਈ ਜਿਹੜੀ ਇਹ ਗੱਲ ਆ ਬਿਲਕੁਲ ਸੱਚੀ ਆ, ਅਤੇ ਸਾਡੇ ਲਈ ਲੜਨਾ ਨਹੀਂ, ਝਗੜਨਾ ਨਹੀਂ, ਸਿਰਫ ਜਾਗਣਾ ਜ਼ਰੂਰੀ ਆ। ਜਿੱਦਣ ਅਸੀਂ ਜਾਗ ਕੇ ਸਾਡੀ ਲੁੱਟ ਜਿਹੜੀ ਉਹ ਆਪਣੇ ਆਪ ਬੰਦ ਹੋ ਜਾਣੀ ਆ। ਤੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਇੱਦਾਂ ਦੇ ਹੋਰ ਵਿਚਾਰਾਂ ਦੇ ਲਈ ਜਿਹੜੇ ਕਿ ਸਾਨੂੰ ਜਗਾਉਣ ਵਾਲੇ ਹੋਣ, ਸਾਡੇ ਸਮਾਜ ਨੂੰ ਬਚਾਉਣ ਵਾਲੇ ਹੋਣ, ਸਾਡੇ ਬੱਚਿਆਂ ਨੂੰ, ਸਾਡੇ ਆਪਣੇ ਆਪ ਨੂੰ ਬਚਾਉਣ ਵਾਲੇ ਹੋਣ, ਇੱਦਾਂ ਦੀਆਂ ਵੀਡੀਓ ਹੋਰ ਦੇਖਣ ਵਾਸਤੇ ਸਾਡੇ ਇਸ ਚੈਨਲ ਨੂੰ, ਦਿਮਾਗ ਖੁੱਲ੍ਹ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਮੇਂ ਰਹਿੰਦੇ ਆਪਾਂ ਜਾਗ ਜਾਈਏ ਅਤੇ ਆਪਣੇ ਆਪ ਨੂੰ ਅਤੇ ਆਪਣੇ ਸਮਾਜ ਨੂੰ ਬਚਾ ਲਈਏ। ਜੈ ਪ੍ਰਕਿਰਤੀ, ਜੈ ਭਾਰਤ।